के पिछले 12 घंटे पाकिस्तान असैम्बली हंगामा होना, उस तो बाद हथों पाई होना, उस तो बाद जो आप गल करिए एम पी राजस्थान मध्य प्रदेश से राजस्थान के अन लाकडाउन करीब करीब सारा खुल जाना रात के 10 बजे तक। और फिर गल करते लोग जनशक्ति पार्टी के प्रधान चिराग पासवान हटाया जाना, तो वो चाचा जी जेडे पशुपति नाथ पारस जेडे उन्होंने थोड़ी तलखी होनी, ये बहुत चीज़ा ध्यान मंगदियां ने, क्योंकि आने वाले 5 राज्यों स्टेट जिहड़ियां स्टेट इलैक्शनस आने वाले ने उन्हां चीज़ों का प्रभाव जरूर पएगा, किदां पएगा आने वाले दिनों आपां डिस्कस जरूर करांगे। अकाली दल वल्लों कैप्टन दे सीसवां मुख्यमंत्री कैप्टन अमरिंदर सिंह दे सीसवां फार्म हाउस दे उत्ते इकट्ठ किया जाना, कई चीज़ों को लैके उन्होंने अज भरवां इकट्ठ किया उन्होंने सीसवां फार्म हाउस के दुआले, की रिजल्ट निकल के आते हो तो आने वाला वक्त दसेगा। दर्शको आप मेरे हरियाणे वाले साथी बड़ी मंग कर रहे थे कि तुसी गंगानगर राजस्थान तो तुसी लीडर ले आने, पंजाब तो आप लिया नहीं लियाने, साढ़े कोई भी नहीं लिया, तो मैं तुहानू दस दूं कि आने वाले टाइम के मैं तुहाडे रूबरू करूँगा चौधरी अभय सिंह चौटाला नूं, जिहड़े वड्डे चौधरी साहब चौधरी ओम प्रकाश चौटाला दे सट लग गई सी, एक्सीडेंट हो गया सी, परमात्मा वल्लों बचा हो गया काफ़ी, वो उत्थे बिजी ने, नहीं तो शायद अपने रूबरू होंदे, पर अज उसे परिवार चों अज उसे ही परिवार चों चौधरी देवी लाल यानी कि पूर्व उप प्रधानमंत्री दे पोते उसे परिवार चों रवि सिंह चौटाला साढ़े नाल जुड़ गए ने। तुसीं जो भी क्वेश्चन है जरूर करना अपने कोल पखदे मुद्दे आपां उन्हां नाल जरूर गल करांगे, पहलां उन्हां दा स्वागत करदे हां। हाँ जी चौटाला साहब बहुत बहुत स्वागत जी, सत श्री अकाल, राम राम साढ़े इत्थे जस पंजाबी दे मंच ते जी तुहाडा। सत श्री अकाल जी, नमस्कार आदाब सब तुहाडे श्रोतां नूं, तुहानूं बहुत बहुत मेरे वल्लों हार्दिक स्वागत, तुहाडा बहुत बहुत धन्नवाद जी। जी जी रवि जी, गल आपां शुरू करन तों पहलां वड्डे चौधरी साहब चौधरी ओम प्रकाश चौटाला जी दा हाल चाल असीं पुछांगे, किद्दां ठीक ने, जिन्हां नाल टक्कर होई सारे ठीक ने? हाँ बिल्कुल ठीक है जी, डॉक्टर ने उन्होंने थोड़ा 2-4 दिन आराम की सलाह किया है, एडवाइस किया है उन्होंने जी जी, वो आराम फरमा रहे हैं, बिल्कुल स्वस्थ ने जी जी। दर्शकों चौधरी रवि सिंह चौटाला जेडे कि सीनियर लीडर ने इंडियन नैशनल लोक दल हरियाणा दे आपदी यह वधाई दे पात्र ने, यह क्योंकि इन्होंने ना तो आपकी पार्टी छड़ी अप एंड डाउन दे विच जदों संगठन नूं थोड़ी खार लग रही सी, और उस तो बाद वड्डे वधाई दे पात्र दर्शको यह तां ने क्योंकि यह किसानां दे नाल मोढे नाल मोढा जोड़ के खड़े, इन्होंने एक सीट एलनाबाद की जीती सी जिहदे तों भी इन्होंने इस्तीफा दे दिता, किसानां दे वास्ते किसानां दे नाल खड़े हैं। अपने कोल बहुत सारे क्वेश्चन होणगे इन्हां लई, आपां पुछांगे एक एक करके जरूर। सारे तों पहला अपना रवि जी मेरा एक क्वेश्चन है, जिदा तुसी एक सीट जीती सी एलनाबाद की बहुत वधिया तरीके ना जीती सी, चौधरी अभय सिंह चौटाला वड्डे भाई साहब ने उन्होंने आपदा वचन निभाया, उन्होंने कहा कि मैं किसानों नाल खड़ा, तो उन्होंने इस्तीफा दे दिता, हुण लोगों की प्रतिक्रिया की आ रही है उहदे उत्ते? देखो जी ये त्याग पत्र होया अभय सिंह चौटाला जी का जी, उन्होंने सब तो पहला साडे परिवार दे खून दे रगां च ही है कुर्बानी जी, वड्डे चौधरी देवी लाल जी तो लैके अज तक जिन्ने भी होए है उन्हां दी जिहड़ी पार्टी बनाई है INLD ओहदे विच रहे सब ने कुर्बानियां दित्ती है, तो देवी लाल दी कुर्बानी तां बहुत वड्डी कुर्बानी है, किसानां दे बहुत वड्डे लीडर सी, प्रधानमंत्री जी ओहनूं पद नूं ठुकराया, ओहदे बाद इक समझ लो कि जी घटना हुई पार्टी दे विच विघटन हो गया, साडे आप दे ही लोकां ने सानू धोखा दिता पार्टी नूं जी, ओहदे बाद साडी पार्टी लड़ी साडे एक विधायक जीत के अभय सिंह चौटाला जी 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 साडे वड्डे भरा ने, तो जदों इह किसान संघर्ष शुरू होया 3 काले कानून लैके आई गौरमेंट, ते उहनां ने कहा सी वी मैं किसानां दे नाल आ जी, ते लोकां दी मंग सी वी तुसीं त्याग पत्र दिओ, ते अभय सिंह ने इह घोषणा कर दी वी 26 जनवरी नूं या तो सरकार इन्हां दी मंग मन ले किसानां दी जी जी, अगर मंग नहीं मन्नेगी तो मैं त्याग पत्र दे दूंगा जी जी जी। ओहदे बाद 26 तरीक नूं कुछ घटना इह जी होई जिहड़ी लाल किले दे आले दुआले होई, ओहदे बाद गोदी मीडिया ने किसान एजिटेशन नूं इस तरीके नाल पेश कीता वी इह खतम हो गया जी जी जी। ओहदे बाद 27 तरीक नूं अभय सिंह चौटाला ने त्याग पत्र दे के
और वो किसानों की स्टेज ते गए। उस टाइम 26 तरीक का माहौल बहुत डावाडोल करता मीडिया ने, गोदी मीडिया ने, और टिकेत और मंत्री अभय सिंह चौटाला अपने काफले 5,000 बंदे लेके गए। उन्होंने विश्वास दिया भी असी त्याग पत्र भी देता ते हुण तुहाडे नाल असी खड़े हैं, तुसी डट के लड़ाई लड़ो, असी तुसी जिहड़ा सहयोग मंगोगे असी तुहानू सारा सहयोग वो देंगे, जी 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 चाहे वो किसी पक्षों भी असी किसानी वास्ते सारी कुछ कुर्बानी दे सकते। जी रवि उन्होंने जी, जिहड़ा कहा वो करके दिखा। तुहाडी जानकारी लई दसदा कि साडा जस पंजाबी चैनल लगातार कवर कर रहा सी जी उहनां दिनां दे विच 26 जनवरी ते उस तो बाद भी। उस दिन भी साडी जिहड़ी सीईओ हाँ जी अश्मिता जी उत्थे खुद दिल्ली मौजूद सी ते उहनां ने कवर भी कीता सी अभय सिंह चौटाला जो टिकैत जी को जी गए करीब करीब उदों भी। हाँ जी ओदे बाद अभय सिंह चौटाला जी त्याग पत्र देने तो बाद ते सिंघू बॉर्डर भी गए और टीकरी बॉर्डर भी गए, शाहजहांपुर भी गए, गाजीपुर भी गए। जी। और उन्होंने किसानों वास्ते ये कहा कि भी उन्होंने अपने वालों पार्टी वालों सारे पार्टी के राष्ट्रीय महासचिव ने इनेलो सुप्रीमो चौधरी ओम प्रकाश चौटाला जी ने आदेश दिता अभय सिंह चौटाला नूं भी तुसी किसानों वास्ते उत्थे बूढ़े बुजुर्ग बंदे, सर्दियों के दिन सी जी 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 ते जी बड़ी ठंड पै रही सी, उस टाइम असी मोबाइल दो हॉस्पिटल खोले चौधरी जी देवी लाल जी के नाँ तो। जी जी मोबाइल हॉस्पिटल है दो, एक ता टीकरी बॉर्डर है और दूजा सिंघू बॉर्डर है, सिंगू बॉर्डर जी। 24 24 बेड के दो हॉस्पिटल खोले हैं जी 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 पार्टी वालों, ताकि कोई बूढ़े बुजुर्ग कोई साड़ी मावां भैणां कोई किसी नूं कोई चाहे दिक्कत ठंड आवे लगे सर्दी कोई कोई दिक्कत आवे, दो जी। हॉस्पिटल खोले हैं। ओदे बाद जदों गर्मी आई तो वाटर कूलर भी उत्थे प्रोवाइड कराए गए 5,000, और पंखे भी सारी चीजा उत्थे अभय सिंह चौटाला वालों पार्टी वालों ये प्रोवाइड करवाई गई है। जी। ओदे बाद अभय सिंह चौटाला निरंतर उत्थे गए हैं, मैं भी उत्थे 19 दिन किसानों के बीच रह गया, एक बारी तो 1 हफ्ते रह के आया, जी। एक बारी 19 दिन रह के आया। हुण फिर असी किसान एजिटेशन वास्ते हुण जा रहे हैं क्योंकि कोविड महामारी करके सरकार ने वाधू ड्रामे किते उत्थे, तो इस करके हुण साडी तैयारी है उसी पिंडां च जावांगे, लोकां नूं कहांगे भी किसान आंदोलन नूं होर तेजी मिले, जी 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 ये जी साडा प्रयास है। रवि जी, चौधरी साहब मेरा एक क्वेश्चन ये है कि तुहाडे दादा जी चौधरी देवी लाल जी उप प्रधानमंत्री तक चले गए सिगे, हरियाणा दे मुख मंत्री भी रहे, बड़े लोग प्रधानमंत्री भी बन गए सी हाँ जी हाँ जी उत्थे तक बन गए सिगे वीपी सिंह दे नाल एज फार एज आई नो। पर वो जदों गल आउंदी सी किसानां दी क्योंकि वो जिमीदार परिवार तों उठ के गए सिगे, तुसीं इस टाइम कित्थे देख रहे हो इस किसान अंदोलन नूं? तुसीं आपदी कुर्बानी देती, सीट तों इस्तीफा देता, वक्त आएगा लोगों ने तुहानूं फिर जिता देना है, कोई चक्कर नहीं है, जितों ही मैं स्टडी कर रहा। पर एज फार इस जिहड़ा कोई गलबात नहीं हो रही है, शंकावां देखो वधाइयां जी जा रहियां गलबात जी, शंकावां वधाइयां जा रहियां है सेंट्रल गवर्नमेंट वालों कि असीं कर नूं तैयार हैं ये वो। देखो गल करन नूं तां मैं धरती दे दूजे बन्ने बैठा और मैं अपनी गल हो गई है, वो तो सिर्फ 20 किलोमीटर ते बैठे हैं। तुसीं ये सारे घटनाक्रम नूं किधर नूं देख रहे हो? मैं सारे घटनाक्रम में देख रहा हूं कि सरकार इस एजिटेशन को लंबा तां बढ़ा रही है ताकि किसानों के बीच फुट पाई जाए। पहला जी इस एजिटेशन को इस सिख अंदोलन किया गया, इनू खालिस्तानी अंदोलन किया गया, इनू अतवादी वक्तवादी नस्लवादी पता नहीं की नाम रखे गया। फिर कहते पाकिस्तान तो ये पैसे लेके आ रहे ने, जी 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 खालसा एड कितना सोहना काम कर रही है, उन्होंने जी दुनिया के नाँ है, बिल्कुल जी जिथे भी गुरु नानक लेवा नाम लेने वाले लोग है, असी तो उन्होंने बहुत प्यार इन्होंने सत्कार करते हैं कि खालसा एड जिथे गोलीबारी हो रही है उत्थे भी जाके वो लंगर लगाउंदे ने। जी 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 अच्छा उन्हां तो दूजे देश उन्हां नूं कोई नोटिस नहीं दे रहे, हिंदुस्तान की सरकार नूं शर्म आनी चाहिए है कि खालसा एड नूं तुसीं नोटिस दे रहे हो, जी जी रवि ये जी, तक तो अपन तुहाडे अपने ना कोले एक फंड एक कित्थों आ रहे। कॉलर जुड़ गया, आप कॉल लै लिए तो अगे वधदे हैं जी। हाँ तुसी लड़िए ऑन एयर हो जी, बहुत बहुत स्वागत तुहाडा जस पंजाबी ते जी। हाँ जी गुलाल जी, सत श्री अकाल वीर जी। सत श्री अकाल जी कृष्ण जी, की हाल है तुहाडा? बस ठीक ठाक है सर जी, तुसी जुग जुग जियो, परमात्मा तंदुरुस्ती बख्शे, चढ़दी कला च रखे, बहुत वधिया काम करदे हो तुसी।
ਜੀ, ਅਪਰਨਾ ਤੇ ਚੌਧਰੀ, ਰਵੀ ਤੁਸੀਂ ਸਿੰਘ ਚੌਟਾਲਾ ਜੁੜੇ ਹੋਏ, ਤੁਹਾਡਾ ਕੋਈ ਕੁਐਸਚਨ ਹੈ ਉਹਨਾਂ ਕੋਲ? ਨਾ ਪਾਚ ਨਾ ਕੋਈ ਨਹੀਂ, ਬਸ ਇਹ ਉਹਨਾਂ ਬੇਨਤੀ ਕਰਨੀ ਹੈ ਵੀ ਤੁਸੀਂ ਬਸ ਕਿਸਾਨ ਅੰਦੋਲਨ 'ਚ ਪਹਿਲਾਂ ਹੀ ਬੜੀ ਹੈਲਪ ਕੀਤੀ ਆ, ਜੀ ਹੁਣ ਵੀ ਇੱਦਾਂ ਨਾਲ ਖੜੇ ਹੋਵੋ ਉਹਨਾਂ ਦੇ, ਅਸੀਂ ਤੁਹਾਡੇ ਨਾਲ ਆ, ਜੀ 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 ਤੇ ਡਟ ਕੇ ਉਹਨਾਂ ਕਰੋ ਸਮਰਥਨ ਕਰੋ ਉਹਨਾਂ ਦਾ, ਤੇ ਗਾਹਾਂ ਇਲੈਕਸ਼ਨ ਜ਼ੋਰ ਲਾਓ ਅਗਰ ਨੈਕਸਟ ਈਅਰ। ਠੀਕ ਠੀਕ ਠੀਕ, ਬਹੁਤ ਬਹੁਤ ਧੰਨਵਾਦ ਕ੍ਰਿਸ਼ਨ ਜੀ ਤੁਹਾਡਾ। ਓਕੇ ਓਕੇ, ਸਤਿ ਸ਼੍ਰੀ ਅਕਾਲ ਚਿਤਾਲਾ ਸਾਹਿਬ ਜੀ, ਤੁਹਾਨੂੰ ਵੀ ਜੀ ਸਤਿ ਸ਼੍ਰੀ ਅਕਾਲ ਜੀ। ਜੀ ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਗੱਲ ਕਰ ਰਹੇ ਸੀ, ਤੁਸੀਂ ਇਹ ਘਟਨਾਕ੍ਰਮ ਨੂੰ ਹਾਂਜੀ, ਕਿੱਧਰ ਦੇਖ ਰਹੇ ਹੋ? ਹਾਂ ਦੇਖੋ ਮੇਰੀ ਗੱਲ ਸੁਣੋ, ਫਿਰ ਇਸ ਐਜੀਟੇਸ਼ਨ ਨੂੰ ਬਦਨਾਮ ਕਰਨ ਵਾਸਤੇ ਇਹਨਾਂ ਨੇ NSA ਲਾਣੇ, ਜੀ ਜੀ ਘਟੀਆ ਤਰੀਕੇ ਵਰਤਾਣੇ। ਦਰਸ਼ਕੋ ਸਾਡੇ ਨਾਲ ਰਾਬਤਾ ਸ਼ਾਇਦ ਕੱਟਿਆ ਗਿਆ ਆ, ਸਾਨੂੰ ਰੁਕਣਾ ਪੈ ਰਿਹਾ ਕਿ ਛੋਟੀ ਜਿਹੀ ਬ੍ਰੇਕ ਲਈ, ਇੱਦਾਂ ਹੀ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਜਸ ਪੰਜਾਬੀ ਦੇ ਮੰਚ ਤੋਂ। ਦਰਸ਼ਕੋ ਆਪਣੇ ਨਾਮ ਬਣੇ ਹੋਏ ਨੇ ਮਾਣਯੋਗ ਰਵੀ ਸਿੰਘ ਚੌਟਾਲਾ, ਸੀਨੀਅਰ ਲੀਡਰ INLD ਇੰਡੀਅਨ ਨੈਸ਼ਨਲ ਲੋਕਦਲ ਹਰਿਆਣੇ ਤੋਂ। ਚੌਟਾਲਾ ਸਾਹਿਬ, ਮਾਫ਼ੀ ਮੰਗਦੇ ਹਾਂ, ਆਪਣਾ ਰਾਬਤਾ ਟੁੱਟ ਗਿਆ ਸੀ ਵਿੱਚ, ਵਾਪਸ ਆ ਗਏ, ਮੈਨੂੰ ਪਤਾ ਲੱਗਿਆ ਕਿ ਇੰਡੀਆ 'ਚ ਮੌਸਮ ਬਹੁਤ ਖਰਾਬ ਹੈ। ਚਲੋ ਕੋਈ ਗੱਲ ਨਹੀਂ, ਤੁਸੀਂ ਆਪਾਂ ਗੱਲ ਕਰ ਰਹੇ ਸੀਗੇ ਕਿ ਹੁਣ ਜਿਹੜੀ ਤੁਸੀਂ ਗੱਲ ਦੁਹਰਾ ਰਹੇ ਸੀਗੇ, ਹੁਣ ਦੁਬਾਰਾ ਤੋਂ ਦੱਸੋ ਕਿ ਪ੍ਰੋਟੈਸਟ ਨੂੰ ਹੁਣ ਤੁਸੀਂ ਕਿੱਧਰ ਜਾਂਦਾ ਦੇਖਦੇ ਹੋ? ਰੀਅਲ ਕੁਇਕ ਫਿਰ ਆਪਾਂ ਅੱਗੇ ਅਗਲੇ ਕੁਐਸਚਨ ਨਾਲ ਚੱਲਦੇ ਹਾਂ। ਅਜੇ ਕਿਸਾਨਾਂ ਵੱਲੋਂ ਕੋਈ ਕਿਸੇ ਤਰੀਕੇ ਦੀ ਬਾਤਚੀਤ ਦੀ, ਕਿਸਾਨ ਚਾਹ ਰਹੇ ਵੀ ਗੱਲਬਾਤ ਹੋਵੇ, ਲੇਕਿਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਇਹ ਕਿਹਾ ਸੀ ਵੀ ਮੈਂ ਇੱਕ ਕਾਲ ਦੂਰ ਹਾਂ ਜੀ, ਉਹ ਨੰਬਰ ਤਾਂ ਦੱਸਣ, ਉਹ ਕਿਸਾਨਾਂ ਨੂੰ ਨੰਬਰ ਤਾਂ ਦੱਸਣ ਕਿੱਥੇ ਉਹਨਾਂ ਦੀ ਕਾਲ ਹੋ। ਜੀ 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 ਜੀ, ਪ੍ਰਾਈਮ ਮਿਨਿਸਟਰ ਸਾਹਿਬ ਨੇ ਖੁਦ ਕਿਹਾ ਸੀ ਵੀ ਮੈਂ ਕਿਸਾਨਾਂ ਤੋਂ ਇੱਕ ਕਾਲ ਦੂਰ ਹਾਂ। ਜੀ ਜੀ, ਅੱਜ ਕਿੰਨੇ ਦਿਨ ਹੋ ਗਏ, ਅੱਜ ਤੱਕ ਕਿਸਾਨਾਂ ਕੋਲ ਕਾਲ ਨਹੀਂ ਹੈ। 500 ਕਿਸਾਨ ਅੱਜ ਤੱਕ ਪੂਰੇ ਦੇਸ਼ ਦੇ 500 ਕਿਸਾਨ ਉੱਥੇ ਸ਼ਹੀਦੀ ਪਾ ਚੁੱਕੇ ਨੇ। ਜੀ ਜੀ, ਔਰ ਗੁਲਾਮ ਨਬੀ ਆਜ਼ਾਦ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਰਿਟਾਇਰ ਹੋ ਕੇ ਬਾਹਰ ਜਾਂਦੇ ਤੇ ਪ੍ਰਧਾਨ ਮੰਤਰੀ ਜੀ ਨੂੰ ਅੱਖਾਂ ਦੇ ਵਿੱਚ ਉਹਨਾਂ ਦੇ ਅੱਸੂ ਆ ਰਹੇ। ਜੀ ਜੀ, ਆਸੂ ਆਏ, ਉਹ ਫਰਜ਼ੀ ਰੋਂਦੇ ਨੇ। ਅੱਛਾ, ਕੋਵਿਡ ਵਾਲੀ ਮਹਾਮਾਰੀ ਚ ਫਰਜ਼ੀ ਰੋਂਦੇ ਇੰਨੇ ਵਧੇ, ਤੇ ਉਹ ਵੀ ਤਾਂ ਕਿਸੇ ਦੇ ਪੁੱਤ ਸੀ, ਉਹ ਸਾਡੇ ਬਜ਼ੁਰਗ ਸੀ, ਕੋਈ ਨਵਾਜ ਮਾਂ ਪੈਣਾ ਸੀ, ਕੋਈ ਇੰਨਾ ਵੱਡਾ ਐਜੀਟੇਸ਼ਨ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰ ਚੱਲਿਆ, ਉਹ ਦੇਸ਼ ਦੇ ਬੰਦੇ ਸੀ, ਘੱਟੋ ਘੱਟ ਪਾਰਲੀਮੈਂਟ ਦੇ ਵਿੱਚ 2 ਮਿੰਟ ਦਾ ਉਹਨਾਂ ਵਾਸਤੇ ਮੌਨ ਰੱਖਣਾ ਚਾਹੀਦਾ ਸੀ, ਚਾਹੀਦਾ ਸੀ, ਅੱਬਲ ਤਾਂ ਕੋਸ਼ਿਸ਼ ਚਾਹੀਦੀ ਸੀ ਕਿ ਇਹ ਨੌਬਤ ਆਉਣੀ ਨਾ। ਨਹੀਂ, ਨੌਬਤ ਫਿਰ ਕਹਿੰਦੇ ਕੋਵਿਡ ਹੈ, ਮਹਾਮਾਰੀ ਹੈ, ਕਿਸਾਨ ਇਹ ਬਿਮਾਰੀਆਂ ਫੈਲਾ ਰਹੇ ਨੇ। ਅਰੇ, ਤੁਸੀਂ ਕਿਸਾਨਾਂ ਦੀ ਉੱਥੇ ਜਾ ਕੇ ਵੈਕਸੀਨੇਸ਼ਨ ਕਰਵਾ ਦਿਓ, ਰਾਈਟ, ਕਿਸਾਨਾਂ ਵਾਸਤੇ ਤੁਸੀਂ ਸਰਕਾਰੀ ਹਸਪੀਟਲ ਉੱਥੇ ਖੋਲੋ, ਇੰਨੇ ਬੰਦੇ ਬੈਠੇ ਹੈ, ਉਹਨਾਂ ਨੂੰ ਵੈਕਸੀਨੇਸ਼ਨ ਕਰਾਓ ਕਿਸਾਨਾਂ ਦੀ। ਜੀ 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 ਜੀ, ਚੌਟਾਲਾ ਸਾਹਿਬ ਆਪਾਂ ਅੱਗੇ ਵੱਧਦੇ ਹਾਂ। ਦੇਖੋ, ਘਰਾਂ 'ਚ ਗੁੱਸੇਰਾਜੀ ਚੱਲਦਾ ਰਹਿੰਦਾ ਭਰਾਵਾਂ 'ਚ, ਆਪਾਂ ਉੱਧਰ ਨਹੀਂ ਜਾਣਾ, ਕੀ ਹੋਇਆ ਕਿਉਂ ਨਹੀਂ, ਉਹ ਘਰ ਦਾ ਮਸਲਾ ਆ। ਤੁਹਾਡਾ ਭਤੀਜਾ ਆ, ਠੀਕ ਹੈ, ਪੜ੍ਹਿਆ ਲਿਖਿਆ ਮੁੰਡਾ ਦੁਸ਼ਯੰਤ ਚੌਟਾਲਾ, ਠੀਕ ਹੈ, ਡਾਕਟਰ ਅਜੇ ਸਿੰਘ ਦਾ ਅਸੀਂ ਅੱਜ ਵੀ ਰਿਸਪੈਕਟ ਕਰਦੇ ਹਾਂ, ਡਿਸੀਜਨ ਲੈਣੇ ਪੈਂਦੇ ਫੈਮਿਲੀ 'ਚ ਕਿ ਜੋ ਵੀ ਹੋਇਆ ਆਪਾਂ ਉੱਧਰ ਨਹੀਂ ਜਾਂਦੇ। ਦੁੱਖ ਦੀ ਗੱਲ ਇਹ ਹੈ ਕਿ ਉਹ ਬਣ ਗਿਆ, ਉਹਨੇ ਪਾਰਟੀ ਨਵੀਂ ਬਣਾ ਲਈ, ਉਹ ਡਿਪਟੀ CM ਵੀ ਬਣ ਗਿਆ, ਕੋਈ ਗੱਲ ਨਹੀਂ, ਪਰ ਐਟ ਦਿਸ ਟਾਈਮ ਜਦੋਂ ਗੱਲ ਕਿਸਾਨਾਂ 'ਤੇ ਆ ਗਈ, ਉਹ ਚੌਧਰੀ ਦੇਵੀ ਲਾਲ ਦਾ ਪੜਪੋਤਾ ਆ, ਤੁਹਾਡੇ ਘਰ ਦਾ ਬੱਚਾ ਆ, ਔਰ ਤੁਹਾਡਾ ਪਰਿਵਾਰ ਹਮੇਸ਼ਾ ਖੜਾ ਰਿਹਾ ਕਿਸਾਨਾਂ ਨਾਲ, ਚਾਹੇ ਵੱਡੀ ਤੋਂ ਵੱਡੀ ਵੀ ਕੁਰਸੀ ਛੱਡਣੀ ਪਈ, ਛੱਡੀ ਆ, ਠੀਕ ਹੈ। ਹੁਣ ਦੋ ਬੰਦਿਆਂ 'ਤੇ ਆ, ਮੈਂ ਗਿੱਲਾ ਕਰਾਂ ਤਾਂ ਚੌਧਰੀ ਰਣਜੀਤ ਸਿੰਘ ਚੌਟਾਲਾ 'ਤੇ ਵੀ ਕਰ ਸਕਦਾ, ਪਰ ਤੁਹਾਡੇ ਉਹ ਚਾਚੇ ਨੇ, ਚਲੋ ਬਾਅਦ ਦੀਆਂ ਗੱਲਾਂ ਨੇ, ਦੁਸ਼ਯੰਤ 'ਤੇ ਆਉਂਦਾ ਕਿ ਉਹ ਇੱਕ ਉਸ ਜਮਾਤ ਦਾ ਸਾਥ ਦੇ ਰਿਹਾ ਆ ਜਿਹੜਾ ਕਿਸਾਨਾਂ ਦੇ ਉਸ ਟਾਈਮ ਰੋਟੀ ਮੂੰਹ 'ਚੋਂ ਨਿਵਾਲੇ ਮੂੰਹ 'ਚੋਂ ਖਾਣ ਨੂੰ ਤਿਆਰ ਹੈ, ਅਤੇ ਉਹਨੂੰ ਇਸ ਟਾਈਮ ਐਟ ਦਿਸ ਟਾਈਮ, ਅਸੀਂ ਪਹਿਲਾਂ ਕੋਈ ਟਿੱਪਣੀ ਨਹੀਂ ਕੀਤੀ ਸੀ, ਘਰਾਂ 'ਚ ਹੋ ਗਿਆ, ਡਿਪਟੀ CM ਬਣ ਗਿਆ, ਮੁਬਾਰਕਾਂ, ਕੋਈ ਗੱਲ ਨਹੀਂ, ਪਰ ਐਟ ਦਿਸ ਟਾਈਮ ਉਹ ਦਿਮਾਗ 'ਚ ਇਹ ਨਹੀਂ ਆਇਆ ਕਿ ਇਹ ਜੇ ਮੈਂ ਇਹਨਾਂ ਨਾਲ ਲੱਗਾ ਰਹੂੰਗਾ ਤਾਂ, ਹਾਲੇ ਉਮਰ ਬਹੁਤ ਛੋਟੀ ਹੈ, ਕੁਰਸੀਆਂ ਆਉਂਦੀਆਂ ਰਹਿਣੀਆਂ, ਕੁਰਸੀਆਂ ਜਾਂਦੀਆਂ ਰਹਿਣੀਆਂ, ਠੀਕ ਹੈ। ਪਰ ਜਿਹੜਾ ਚੌਧਰੀ ਦੇਵੀ ਲਾਲ ਦੇ ਨਾਮ ਨੂੰ ਥੋੜ੍ਹਾ ਜਿਹਾ ਵੱਟਾ ਲੱਗੂਗਾ, ਉਹਦਾ ਕੋਈ ਫਿਕਰ ਹੈ? ਮੇਰੀ ਗੱਲ ਸੁਣੋ ਜੀ, ਉਹਨਾਂ ਨੇ ਸਾਡੀ ਪਾਰਟੀ ਨੂੰ ਧੋਖਾ ਦੇ ਕੇ, ਉਹ ਪਾਰਟੀ ਤੋਂ ਅੱਡ ਹੋ ਕੇ, ਉਹਨਾਂ ਨੇ ਚੌਧਰੀ ਦੇਵੀ ਲਾਲ ਜੀ ਦਾ ਆਪਣੀ ਦੀ ਪੋਸਟਰਾਂ ਵਿੱਚ ਫੋਟੋ ਲਾ ਕੇ, ਇਹ ਉਹਨਾਂ ਦੇ ਸਿਧਾਂਤਾਂ ਦੇ, ਉਹਨਾਂ ਦੇ ਜਿਹੜੇ ਦਿਖਾਏ ਰਸਤਿਆਂ ਦੇ ਚੱਲਣ 'ਤੇ ਵੋਟ ਮੰਗੇ ਜੀ ਜੀ, ਪਰ ਉਹ ਲੋਕਾਂ ਨੂੰ ਉਹਨਾਂ ਨੇ ਬਰਗਲਾਇਆ ਔਰ ਉਹ ਕਾਮਯਾਬ ਹੋ ਗਏ, 10 ਸੀਟਾਂ ਲੈ ਗਏ, ਲੇਕਿਨ ਉਹ ਕਿੱਥੇ ਗਏ? ਉਹ ਜਮਾਤ ਵਿੱਚ ਗਏ ਜਿਹੜੀ RSS, ਸਭ ਤੋਂ ਮੈਂ ਇਹਨੂੰ
ਜਾਤ ਪਾਤ ਧਰਮ ਨਾਲ ਸਭ ਨੂੰ ਦੇਸ਼ ਨੂੰ ਵੰਡਣ ਵਾਲੀ ਕੌਮ ਕੋਲੇ ਉਹ ਜਾ ਕੇ ਉੱਥੇ ਬਹਿ ਕੇ ਉਹਨਾਂ ਦੀ ਗੋਦੀ 'ਚ ਜਾ ਕੇ ਬਹਿ ਗਏ। ਜੀ ਜੀ ਚੌਧਰੀ ਦੇਵੀ ਲਾਲ ਜੀ ਦਾ ਸਿਧਾਂਤ ਸੀ, ਉਹਨਾਂ ਨੇ ਕਿਸਾਨਾਂ ਤੋਂ ਵੋਟ ਮੰਗੀ ਔਰ ਉਸੇ ਕਿਸਾਨਾਂ ਨਾਲ ਧੋਖਾ ਕੀਤਾ ਜਿਨ੍ਹਾਂ ਦੀ ਰੋਜ਼ੀ ਰੋਟੀ ਦੀ ਲੜਾਈ ਹੈ ਅੱਜ ਕਿਸਾਨਾਂ ਦੀ। ਬਿਲਕੁਲ ਜੀ ਉਹ ਬਿਲਕੁਲ ਹੈ। ਕਿਸਾਨਾਂ ਨਾਲ ਉਹਨਾਂ ਨੇ ਬਹੁਤ ਬਹੁਤ ਵੱਡਾ ਧੋਖਾ ਕੀਤਾ। ਉਹਦੇ ਬਾਅਦ ਕੁਰੂਕਸ਼ੇਤਰ ਰੈਲੀ ਹੋਈ, ਪੁਲਿਸ ਨੇ ਕਿਸਾਨਾਂ ਦੇ ਡਾਂਗਾ ਮਾਰੀ, ਜੀ ਉਹ ਜੀ ਇੱਕ ਦਿਨ ਵੀ ਕਿਸੇ ਕਿਸਾਨ ਦੇ ਘਰ ਨਹੀਂ ਗਏ। ਉਹਨਾਂ ਨੂੰ ਮੇਰਾ ਇਹ ਕਹਿਣਾ ਹੈ ਆਪ ਦੇ ਪ੍ਰੋਗਰਾਮ ਦੇ ਮਾਧਿਅਮ ਤੋਂ ਕਿ ਉਹਨਾਂ ਨੇ ਚੌਧਰੀ ਦੇਵੀ ਲਾਲ ਜੀ ਦੀ ਫੋਟੋ ਲਾ ਕੇ ਵੋਟ ਮੰਗੇ। ਦੇਵੀ ਲਾਲ ਦੇ ਅਸੀਂ ਕਹਿੰਦੇ ਆਦਰਸ਼ ਔਰ ਸਿਧਾਂਤ ਤੇ ਚੱਲਾਂਗੇ। ਉਹਨਾਂ ਨੇ ਚੌਧਰੀ ਦੇਵੀ ਲਾਲ ਜੀ ਦੇ ਨਾਂ ਤੇ ਬੱਟਾ ਲਾਉਣ ਦਾ ਕੰਮ ਕੀਤਾ ਹੈ। ਡਿਪਟੀ ਚੀਫ ਮਿਨਿਸਟਰ ਅੱਜ ਪਰਿਵਾਰ ਦੇ ਅੱਗੇ ਕੁਛ ਨਹੀਂ ਹੈ। ਦੇਵੀ ਲਾਲ ਜੀ ਨੇ ਤਾਂ ਗਵਰਨਰ, ਚੀਫ ਮਿਨਿਸਟਰ, ਇਸ ਦੇਸ਼ ਦੇ ਪ੍ਰਧਾਨ ਮੰਤਰੀ, ਪਤਾ ਨਹੀਂ ਅਨੇਕੋਂ ਬੰਦੇ ਬਣਾਏ ਹੈ, ਜੀ ਜੀ ਜਿਹਦੇ ਜੀ ਵਿੱਚ ਨਿਤੀਸ਼ ਕੁਮਾਰ ਹੈ ਬਿਹਾਰ ਤੋਂ, ਲਾਲੂ ਯਾਦਵ ਹੈ, ਮੁਲਾਇਮ ਸਿੰਘ ਹੈ, ਵੀਪੀ ਸਿੰਘ, ਪਤਾ ਨਹੀਂ ਉਹਨਾਂ ਨੇ ਕੀ ਦੇਸ਼ ਦਾ ਇੱਕ ਸਿਸਟਮ ਬਦਲਤਾ ਸੀ, ਢਾਂਚਾ ਬਦਲਿਆ ਸੀ। ਜੀ ਉਸ ਜੀ ਬੰਦੇ ਨੇ ਕਿਸਾਨਾਂ ਵਾਸਤੇ ਬਹੁਤ ਬਹੁਤ ਵੱਡਾ ਕੰਮ ਕੀਤਾ। ਅੱਜ ਉਸੇ ਸਾਡੇ ਪਰਿਵਾਰ ਦਾ, ਉਸ ਖੂਨ ਦਾ, ਉਸ ਫੋਟੋ ਦੇ ਨਾਂ ਤੋਂ ਇਹ ਦੋਵੇਂ ਲੋਕ ਵੋਟ ਲੈ ਕੇ ਗਏ ਨੇ। ਇੱਕ ਤਾਂ ਚੋ ਰਣਜੀਤ ਸਿੰਘ ਮੇਰੇ ਚਾਚਾ ਜੀ ਵੀ ਨੇ, ਜੀ ਇਹ ਜੀ ਮੇਰਾ ਭਤੀਜਾ ਲੱਗਦਾ ਹੈ ਦੁਸ਼ੰਤ। ਹਾਂਜੀ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਵੀ ਤੁਸੀਂ ਪਤ ਕਿਉਂ ਨਹੀਂ ਤਿਆਗਦੇ। ਅਭੈ ਸਿੰਘ ਨੇ ਤਾਂ ਚੋ ਦੇਵੀ ਲਾਲ ਦੀ ਫੋਟੋ ਲਾ ਕੇ ਵੋਟ ਮੰਗੇ, ਜੀ ਲੇਕਿਨ ਜਦੋਂ ਕਿਸਾਨਾਂ ਦੇ ਵਿੱਚ ਵਿਪਤਾ ਆ ਗਈ, ਉਹਨਾਂ ਨੇ ਇੱਕ ਘੋਸ਼ਣਾ ਕੀਤੀ ਵੀ ਮੈਂ ਤਿਆਗ ਪੱਤਰ ਦਊ, ਜਾਂ ਤਾਂ ਕਿਸਾਨਾਂ ਦੀ ਮੰਗ ਮੰਨੋ, ਜੀ ਅਗਰ ਕਿਸਾਨਾਂ ਦੀ ਮੰਗ ਨਹੀਂ ਮੰਨੋਗੇ ਤਾਂ ਮੈਂ ਇਸ ਪਦ ਨੂੰ ਛੱਡਦਾ। ਉਹਨਾਂ ਨੇ ਛੱਡਤਾ। ਜੀ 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 ਇਹਨਾਂ ਵਾਸਤੇ ਕੁਰਸੀ ਪਿਆਰੀ ਹੈ, ਇਹਨਾਂ ਨੂੰ ਨਾ ਚੋ ਦੇਵੀ ਲਾਲ ਜੀ ਦੇ ਨਾਂ ਤੋਂ ਮਤਲਬ, ਨਾ ਇਹਨਾਂ ਨੂੰ ਕਿਸਾਨਾਂ ਤੋਂ ਕੋਈ ਮਤਲਬ। ਕਾਠ ਦੀ ਹਾਂਡੀ ਹੁੰਦੀ ਹੈ, ਇੱਕ ਵਾਰੀ ਚੜ੍ਹਦੀ ਹੈ, ਦੂਜੀ ਵਾਰ ਨਹੀਂ ਚੜ੍ਹਦੀ। ਇਹ ਚੜ੍ਹਨੀ ਸੀ ਜਿਹੜੀ ਚੜ੍ਹ ਗਈ। ਅੱਜ ਇਹਨਾਂ ਦਾ ਪਿੰਡਾਂ 'ਚ ਹਾਲ ਹੈ, ਮੇਰਾ ਛੁਟਾਲਾ ਪਿੰਡ ਹੈ ਜੱਦੀ ਪਿੰਡ, ਜਿਹੜੇ ਪਿੰਡ ਦਾ ਅਸੀਂ ਨਾਂ ਲਾਉਂਦੇ ਹੈ, ਜੀ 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 ਉਸ ਪਿੰਡ 'ਚ ਨਹੀਂ ਆ ਸਕਦੇ ਇਹ ਲੋਕ। ਇਹਨਾਂ ਦਾ ਉੱਥੇ ਬਹਿਸ਼ਕਾਰ ਹੈ ਪਿੰਡ 'ਚ, ਜੀ ਜੀ ਜਿਹੜੇ ਪਿੰਡ ਦੇ ਨਾਂ ਲਾਉਂਦੇ ਹੈ ਛੁਟਾਲੇ ਦਾ, ਜੀ ਜੀ ਪਿੰਡ ਦਾ। ਚੋਈ ਸਾਹਿਬ, ਉਸ ਤੋਂ ਬਾਅਦ ਦੀ ਗੱਲ ਮੈਂ ਤੁਹਾਡੇ ਤੋਂ ਪੁੱਛਣਾ। ਜੀ ਜੀ ਮੈਂ ਉਸ ਤੋਂ ਬਾਅਦ ਦੀ ਇਹਨਾਂ ਦਾ ਹੀ ਪਿੱਛੇ ਜੇ ਇੱਕ ਘਟਨਾਕ੍ਰਮ ਵਾਪਰਿਆ। ਆਪਣੇ ਨਾਲ ਇੱਕ ਕਾਲਰ ਜੁੜਿਆ, ਕਾਲਰ ਲੈ ਕੇ ਆਪਾਂ ਅੱਗੇ ਵਧਦੇ ਹਾਂ। ਜੀ ਬਹੁਤ ਬਹੁਤ ਸਵਾਗਤ ਜੀ ਤੁਹਾਡਾ, ਤੁਸੀਂ ਆਨ ਏਅਰ ਹੋ ਜਸ ਪੰਜਾਬੀ ਤੇ। ਗੁਰਾਲ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਰਦਾਰ ਅਮਰੀਕ ਸਿੰਘ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ। ਬੜੀ ਬੜੀ ਖੁਸ਼ੀ ਨਾਲ ਵੇਖਣ ਡਿਆ ਚੌਟਾਲਾ ਸਾਹਿਬ ਦੇ ਜਿਸ ਤਰ੍ਹਾਂ ਦੇ ਕਿਸਾਨਾਂ ਦੀ ਮਦਦ ਤੇ ਆਏ ਨੇ ਤੇ ਇਹਨਾਂ ਨੂੰ ਜੀ ਆਇਆ ਕਹਿੰਦੇ ਆ, ਤੇ ਇਹ ਜਿਸ ਤਰ੍ਹਾਂ ਦੇ ਇਹ ਆਪਣਾ ਪ੍ਰੋਗਰਾਮ ਦੱਸਣ ਡਿਆ ਆ, ਬੜੀ ਖੁਸ਼ੀ ਦੀ ਗੱਲ ਹੈ ਕਿ ਨੌਜਵਾਨ ਜਿਹੜੇ ਕਿਸਾਨਾਂ ਦੀ ਮਦਦ ਤੇ ਆਏ ਨੇ ਤੇ ਗਾਂ ਵੀ ਇਹਨਾਂ ਦੀ ਮਦਦ ਕਰਦੇ ਰਹਿਣਗੇ, ਬਹੁਤ ਖੁਸ਼ੀ ਦੀ ਗੱਲ ਆ ਜੀ ਆਇਆਂ ਨੂੰ। ਤੇ ਮੈਂ ਇੱਕ ਕੁਐਸਚਨ ਸੀ ਕਿ ਜਿਸ ਤਰ੍ਹਾਂ ਪੁਰਾਣੇ ਲੀਡਰ ਸੀ ਦੇਵੀ ਲਾਲ ਜੀ ਦੇ, ਪ੍ਰਕਾਸ਼ ਸਿੰਘ ਬਾਦਲ ਵਗੈਰਾ ਦੀ ਦੋਸਤੀਆਂ ਸੀ, ਹੁਣ ਨੌਜਵਾਨਾਂ ਵਿੱਚ ਵੀ ਆਪਸ ਵਿੱਚ ਉਹ ਦੋਸਤੀਆਂ ਚੱਲਦੀਆਂ ਕਿ ਹੁਣ ਹੋਰ ਸੰਬੰਧ ਬਣ ਗਏ ਨੇ? ਅੱਛਾ ਜੀ, ਚੌਟਾਲਾ ਸਾਹਿਬ, ਕੁਐਸਚਨ ਸਰਦਾਰ ਅਮਰੀਕ ਸਿੰਘ ਜੀ ਦਾ ਤੁਹਾਨੂੰ ਸਮਝ ਆ ਗਿਆ ਕਿ ਉਹ ਕਹਿੰਦੇ ਕਿ ਚੌਧਰੀ ਦੇਵੀ ਲਾਲ ਜੀ ਤੇ, ਹਾਂਜੀ ਹਾਂਜੀ, ਹਾਂਜੀ ਚੌਟਾਲਾ ਸਾਹਿਬ ਸਮਝ ਆ ਗਿਆ ਕੁਐਸਚਨ? ਥੋੜਾ ਦੂਰਾ ਜਾਏ ਤੁਸੀਂ। ਅੱਜ ਕੁਐਸਚਨ ਉਹ ਸਰਦਾਰ ਅਮਰੀਕ ਸਿੰਘ ਜੀ ਦਾ ਇਹ ਸੀਗਾ ਕਿ ਤੁਹਾਡੇ ਦਾਦਾ ਜੀ ਚੌਧਰੀ ਦੇਵੀ ਲਾਲ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਗੂੜੀ ਦੋਸਤੀ ਸੀਗੀ, ਕੀ ਹੁਣ ਗਾਂ ਤੁਹਾਡੀ ਅਤੇ ਉਸ ਸੁਖਬੀਰ ਸਿੰਘ ਅਤੇ ਉਹਨਾਂ ਨਾਲ ਇੱਦਾਂ ਉੱਦਾਂ ਹੀ ਆ ਕਿ ਥੋੜ੍ਹਾ ਬਹੁਤ ਫਿੱਕ ਪੈ ਗਿਆ? ਨਹੀਂ, ਕੋਈ ਫਰਕ ਨਹੀਂ ਪਿਆ, ਸਾਡਾ ਪਰਿਵਾਰਿਕ ਆਉਣਾ ਜਾਣਾ ਪੂਰਾ ਹੈ। ਅਸੀਂ ਇਸ ਕਿਸਾਨ ਅੰਦੋਲਨ ਵਿੱਚ ਬਿਲਕੁਲ ਪਿੱਠ ਨਹੀਂ ਦਿਖਾਵਾਂਗੇ। ਜੀ ਜੀ ਬਿਲਕੁਲ ਠੀਕ ਹੈ ਚੋਈ ਸਾਹਿਬ। ਅਗਲਾ ਕੁਐਸਚਨ ਇਹ ਆ, ਮੈਨੂੰ ਲੱਗਦਾ ਤੁਹਾਡਾ ਰਾਬਤਾ ਫਿਰ, ਆਵਾਜ਼ ਆ ਰਹੀ ਹੈ ਜੀ? ਹਾਂਜੀ ਆ ਰਹੀ ਹੈ ਬਿਲਕੁਲ। ਹਾਂਜੀ, ਆਪਣੇ ਨਾਲ ਇੱਕ ਹੋਰ ਕਾਲਰ ਜੁੜ ਗਿਆ, ਕੱਲ੍ਹ ਲੈ ਕੇ ਅੱਗੇ ਵੱਧਦੇ ਹਾਂ ਜੀ। ਤੁਸੀਂ ਆਉਣ ਰਹੇ ਹੋ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜਸ ਪੰਜਾਬੀ ਤੇ। ਕੌਣ ਸਾਹਿਬ ਬੋਲ ਰਹੇ ਹੋ? ਡਾਕਟਰ ਪੰਨੂ ਬੋਲ ਰਿਹਾ ਜੀ। ਹਾਂਜੀ ਡਾਕਟਰ ਪੰਨੂ, ਬਹੁਤ ਬਹੁਤ ਸਵਾਗਤ, ਚੌਟਾਲਾ ਸਾਹਿਬ ਆਪਣੇ ਨਾਲ ਜੁੜੇ ਹੋਏ ਨੇ। ਹਾਂਜੀ ਚੌਟਾਲਾ ਸਾਹਿਬ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦੀ ਮਜ਼ਦੂਰਾਂ ਦੀ ਇਨਕਮ ਬਹੁਤ ਘੱਟ ਗਈ ਹੈ ਔਰ ਇਹਨਾਂ ਦੀਆਂ ਫਸਲਾਂ ਦੇ ਵੀ ਪ੍ਰੋਪਰ ਭਾਅ ਨਹੀਂ ਮਿਲ ਰਹੇ, ਮੰਡੀ ਬੋਰਡ ਵੀ ਕਮਜ਼ੋਰ ਹੋ ਗਿਆ, ਰੂਰਲ ਸੜਕਾਂ ਦਾ ਕੀ ਬਣੇਗਾ? ਇਸ ਲੋਅਰ ਤਬਕੇ ਦੀ ਹੈਲਪ ਕਰਨ ਵਾਸਤੇ
ਰਾਸ਼ਟਰੀ ਲੋਕ ਦਲ ਜਿਹੜੀ ਚੁਟਾਲਾ ਸਾਹਿਬ ਦੀ ਪਾਰਟੀ ਆ, ਕੀ ਪਲਾਨ ਹੈ ਇਹਨਾਂ ਦੇ ਕੋਲ ਇਸ ਸੈਗਮੈਂਟ ਦੀ ਹੈਲਪ ਕਰਨ ਵਾਸਤੇ? ਜੀ ਡਾਕਟਰ ਪੰਨੂ, ਬਹੁਤ ਬਹੁਤ ਧੰਨਵਾਦ ਤੁਸੀਂ ਕਾਲ ਕੀਤੀ। ਚੁਟਾਲਾ ਸਾਹਿਬ ਤੁਹਾਨੂੰ ਰਵੀ ਜੀ ਸਾਰਾ ਕੁਐਸਚਨ ਸਮਝ ਗਏ? ਬਿਲਕੁਲ ਬਿਲਕੁਲ ਜੀ। ਹਾਂ, ਪੰਨੂ ਸਾਹਿਬ ਨੇ ਬਹੁਤ ਸੋਹਣਾ ਸਵਾਲ ਕੀਤਾ ਹੈ ਜੀ। ਇਹਨਾਂ ਨੇ ਕਿਹਾ ਵੀ ਇਸ ਕਾਨੂੰਨ ਦੇ ਵਿੱਚ ਅਗਰ ਇਹ ਕਾਨੂੰਨ ਇੰਪਲੀਮੈਂਟ ਹੁੰਦਾ ਹੈ, ਲਾਗੂ ਹੋ ਜਾਂਦਾ ਹੈ ਪੂਰੀ ਤਰ੍ਹਾਂ, ਤਾਂ ਇਹਦੇ ਨਾਲ ਸਾਡਾ ਮੰਡੀਕਰਨ ਜਿਹੜੀ ਹੈ, ਮੰਡੀਆਂ ਖਤਮ ਹੋ ਜਾਊਗੀ ਜੀ ਜੀ। ਔਰ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਜਿੰਨੀ ਵੀ ਲਿੰਕ ਰੋਡਾਂ ਹੈ ਜੀ, ਇਹ ਪੰਜਾਬ ਦੀ ਜਿਹੜੀ ਲਿੰਕ ਰੋਡ ਹੈ, ਇਹ ਪੰਜਾਬ ਮੰਡੀਕਰਨ ਬੋਰਡ ਦਾ ਹੈ। ਇਹਨਾਂ ਦਾ 500 ਕਰੋੜ ਸਾਲਾਨਾ ਇਨਕਮ ਪੰਜਾਬ ਸਰਕਾਰ ਨੂੰ ਆਉਂਦੀ ਹੈ, 400 ਕਰੋੜ ਸਾਲਾਨਾ ਹਰਿਆਣੇ ਨੂੰ ਆਉਂਦੀ ਹੈ ਜੀ ਜੀ। ਇਹ ਕਾਨੂੰਨ ਆ ਗਿਆ ਤਾਂ 500 ਕਰੋੜ ਤਾਂ ਪੰਜਾਬ ਸਰਕਾਰ ਦਾ ਡੁੱਬ ਗਿਆ, 4000 ਕਰੋੜ ਸਾਡਾ, 4000 ਕਰੋੜ, 5000 ਕਰੋੜ, ਸੋਰੀ, ਹਾਂਜੀ ਹਾਂਜੀ ਹਾਂਜੀ, ਹਾਂ ਸਾਡਾ 4000 ਕਰੋੜ ਡੁੱਬ ਗਿਆ ਸਟੇਟ ਗੌਰਮੈਂਟ ਦਾ ਰੈਵੇਨਿਊ, ਤੇ ਉਧਰ 5000 ਕਰੋੜ ਦਾ ਉਹ ਚੜਾਉ ਜਾਊਗਾ ਅਡਾਨੀ ਅੰਬਾਨੀ ਦੀ ਗੋਦ ਤੇ, ਤੇ ਫਿਰ ਨਾ ਤਾਂ ਸਾਡੀ ਸੜਕਾਂ ਬਣਨੀਆਂ ਜੀ, ਨਾ ਸਾਡੀ ਮੰਡੀਆਂ ਰਹਿਣੀਆਂ, ਨਾ ਅਸੀਂ ਕਿਸਾਨ ਰਹਿਣੇ ਨੇ, ਸਾਡੇ ਭਾਅ ਫਸਲਾਂ ਦੇ ਉਹ ਤੈਅ ਕਰਨਗੇ, ਅਸੀਂ ਨਹੀਂ ਤੈਅ ਕਰ ਸਕਦੇ। ਇਸ ਕਰਕੇ ਮੈਂ ਡਾਕਟਰ ਪੰਨੂ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਂਦਾ, ਪੰਨੂ ਸਾਹਿਬ ਤੁਸੀਂ, ਤੁਹਾਡੀ ਬਹੁਤ ਚੰਗੀ ਸੋਚ ਹੈ, ਪੰਨੂ ਸਾਹਿਬ ਨੂੰ ਇਹ ਦੱਸੋ ਕਿ ਵੀ ਅਸੀਂ ਪੂਰੇ ਡਟ ਕੇ ਲੜਾਈ ਲੜਾਂਗੇ, ਇਸ ਲੜਾਈ ਨੂੰ ਅਧੂਰੀ ਨਹੀਂ ਛੱਡਣੀ ਅਸੀਂ, ਸਾਡੀ ਪਾਰਟੀ ਵੱਲੋਂ, ਸਾਡੇ ਨੇਤਾਵਾਂ ਵੱਲੋਂ, ਉਹਦੇ ਵਿੱਚ ਚੁਟਾਲਾ ਸਾਹਿਬ ਵੱਡੇ, ਚੌਧਰੀ ਓਮ ਪ੍ਰਕਾਸ਼ ਚੁਟਾਲਾ ਜੀ ਵੀ ਹੈ, ਤੇ ਅਵੇ ਸਿੰਘ ਚੁਟਾਲਾ ਨਿਰੰਤਰ ਕਿਸਾਨਾਂ ਦੇ ਵਿੱਚ ਸ਼ਾਮਿਲ ਹੋ ਕੇ ਉਹ ਵਿਚਰਦੇ ਨੇ ਪਿੰਡਾਂ 'ਚ ਤੇ ਸ਼ਹਿਰਾਂ 'ਚ ਜਾ ਕੇ, ਵੀ ਕਿਸਾਨ ਐਜੀਟੇਸ਼ਨ ਨੂੰ ਹਰ ਤਰੀਕੇ ਦੀ ਮਦਦ ਕਰੋ ਜੀ ਜੀ ਜੀ। ਚੁਟਾਲਾ ਸਾਹਿਬ ਆਪਣੇ ਨਾਲ ਇੱਕ ਕਾਲਰ ਹੋਰ ਜੁੜ ਗਿਆ, ਬਹੁਤ ਬਹੁਤ ਸਵਾਗਤ ਜੀ, ਤੁਸੀਂ ਔਨ ਏਅਰ ਹੋ। ਅਟਵਾਲ ਸਾਹਿਬ ਸਵਾਗਤ ਜੀ ਤੁਹਾਡਾ ਜਸ ਪੰਜਾਬੀ, ਤੇ ਚੁਟਾਲਾ ਸਾਹਿਬ ਆਪਣੇ ਨਾਲ ਜੁੜੇ ਹੋਏ ਹੈ। ਹਾਂਜੀ ਗੁਲਾਲ ਭਾਜੀ, ਬਹੁਤ ਸ਼ੁਕਰੀਆ ਤੁਹਾਡਾ, ਤੇ ਚੁਟਾਲਾ ਸਾਹਿਬ ਬਹੁਤ ਧੰਨਵਾਦ ਤੁਹਾਡਾ ਆ ਕੇ ਜਾਣਕਾਰੀ ਦੇਣ ਦਾ, ਤੇ ਪਹਿਲੇ ਦਿਨ ਤੋਂ ਤੁਸੀਂ ਫਾਰਮਰ ਸਟਰਗਲ ਦੇ ਨਾਲ ਜੁੜੇ ਆ ਜੀ, ਤੇ ਪੰਜਾਬ ਦੇ ਹਰੇਕ ਵਸਨੀਕ ਦਾ ਤੇ ਹਰੇਕ ਫਾਰਮਰ ਦਾ ਤੁਹਾਨੂੰ ਤਹਿ ਦਿਲੋਂ ਸ਼ੁਕਰੀਆ। ਤੇ ਉਹਦੇ ਬਾਰੇ ਮੇਰਾ ਇੱਕ ਸਵਾਲ ਸੀਗਾ ਜੀ, ਜਿੱਦਾਂ ਵੀ ਜਨਵਰੀ ਤੋਂ ਬਾਅਦ ਇੰਡੀਅਨ ਗਵਰਨਮੈਂਟ ਨੇ ਕੋਈ ਵੀ ਉਪਰਾਲਾ ਨਹੀਂ ਕੀਤਾ ਫਾਰਮਰਸ ਦੇ ਨਾਲ ਗੱਲਬਾਤ ਕਰਨ ਦਾ, ਤੇ ਗੱਲਬਾਤ ਤੋਂ ਬਗੈਰ ਕਿਸੇ ਵੀ ਚੀਜ਼ ਦਾ ਕੋਈ ਹੱਲ ਹੋ ਨਹੀਂ ਸਕਦਾ ਜੀ, ਜੀ ਜੀ ਜੀ। ਤੇ ਤੁਹਾਡੀ ਕੀ ਇੱਕ ਤਰ੍ਹਾਂ ਦਾ ਸੰਦੇਸ਼ ਆ ਜੀ, ਕੋਈ ਬਾਹਰਲੇ ਮੁਲਕਾਂ 'ਚ ਕੋਈ ਵੀ ਫਾਰਮਰ ਬੈਠਾ ਜਾਂ ਉਹਨਾਂ ਦਾ ਬੱਚਾ, ਉਹਨਾਂ ਦਾ ਭੈਣ ਭਰਾ ਜਾਂ ਆਪਣੇ ਮੁਲਕ ਦੇ ਵਿੱਚ ਵੀ, ਉਹ ਕਿਸ ਤਰੀਕੇ ਨਾਲ ਆਪਣੇ ਵੱਲੋਂ ਵੈਲਿਊ ਐਡ ਕਰ ਸਕਦੇ ਆ ਕਿ ਗਵਰਨਮੈਂਟ ਨੂੰ ਰਿਕੁਐਸਟ ਹੋਵੇ ਕਿ ਉਹ ਫਾਰਮਰਸ ਨਾਲ ਐਟਲੀਸਟ ਗੱਲਬਾਤ ਆਪਣੀ ਸ਼ੁਰੂ ਕਰਨ? ਜੀ ਜੀ ਜੀ। ਤੇ ਦੂਸਰਾ ਸਵਾਲ ਸੀਗਾ ਜੀ ਕਿ 18 ਤੋਂ 25 ਸਾਲ ਦੇ ਜਿਹੜੇ ਬੱਚੇ ਆ ਜੀ, ਆਪਣੇ ਛੋਟੀਆਂ ਭੈਣਾਂ ਭਰਾ, ਉਹ ਡਰੱਗਸ ਦੀ ਚਪੇਟ 'ਚ ਬਹੁਤ ਜ਼ਿਆਦਾ ਆ ਰਹੇ ਆ ਜੀ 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 ਜੀ। ਤੇ ਉਹਦੇ ਵਾਸਤੇ ਵੀ ਗਲੋਬਲੀ ਜਿਹੜਾ ਵੀ ਕੋਈ ਬੈਠਾ ਜਾਂ ਆਪਣੇ ਹਿੰਦੁਸਤਾਨ ਦੇ ਵਿੱਚ, ਉਹਨਾਂ ਨੂੰ ਕੀ ਤੁਹਾਡਾ ਸੰਦੇਸ਼ ਆ ਜੀ, ਕਿਸ ਤਰੀਕੇ ਨਾਲ ਉਹਨਾਂ ਨੂੰ ਸਮਝਾਉਣ ਦੇ ਵਿੱਚ ਯੋਗਦਾਨ ਪਾ ਸਕਦੇ ਆ ਜੀ? ਬਹੁਤ ਬਹੁਤ ਧੰਨਵਾਦ ਅਟਵਾਲ ਸਾਹਿਬ, ਤੁਸੀਂ ਕਾਲ ਕੀਤੀ, ਧੰਨਵਾਦ ਤੁਹਾਡਾ, ਸ਼ੁਕਰੀਆ ਜੀ। ਚੁਟਾਲਾ ਸਾਹਿਬ, ਇਹ ਨੇ ਗੁਰਤੇਜ ਅਟਵਾਲ ਹੈ ਜੀ, ਸਾਡੇ ਇੱਥੇ ਸਿਟੀ ਆਫ ਟ੍ਰੇਸੀ ਦੇ ਪਲਾਨਿੰਗ ਕਮਿਸ਼ਨਰ ਨੇ, ਹਰ ਰੋਜ਼ ਕਾਲ ਕਰਕੇ ਆਪਦੇ ਵੈਲਿਊਜ਼ ਐਡ ਕਰਦੇ ਰਹਿੰਦੇ ਹੈ, ਆਪਦੇ ਸੁਝਾਅ ਦਿੰਦੇ ਰਹਿੰਦੇ ਹੈ। ਚੁਟਾਲਾ ਸਾਹਿਬ, ਆਪਾਂ ਦੋਨਾਂ ਕੁਐਸਚਨ ਦਾ, ਪੰਨੂ ਸਾਹਿਬ ਦਾ ਵੀ ਅਤੇ ਉਸ ਤੋਂ ਬਾਅਦ ਅਟਵਾਲ ਸਾਹਿਬ ਦਾ ਵੀ, ਬਹੁਤ ਵਧੀਆ ਕੁਐਸਚਨ ਸੀ, ਇਹਨਾਂ 'ਤੇ ਆਪਾਂ ਵਿਚਾਰ ਜ਼ਰੂਰ ਕਰਾਂਗੇ। ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ, ਬਿਲਕੁਲ ਛੋਟੀ ਜੀ। ਦਰਸ਼ਕੋ, ਸਾਡੇ ਨਾਲ ਜੁੜੇ ਹੋਏ ਨੇ ਚੌਧਰੀ ਰਵੀ ਸਿੰਘ ਚੁਟਾਲਾ, ਸੀਨੀਅਰ ਲੀਡਰ ਇੰਡੀਅਨ ਨੈਸ਼ਨਲ ਲੋਕ ਦਲ ਦੇ। ਆਪਾਂ ਉਹਨਾਂ ਨਾਲ ਫਿਰ ਰਾਬਤਾ ਕਾਇਮ ਕਰਕੇ ਜੁੜਾਂਗੇ। ਆਪਾਂ ਨੂੰ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ, ਇੱਦਾਂ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ 'ਤੇ। ਦਰਸ਼ਕ, ਆਪਣੇ ਨਾਲ ਜੁੜੇ ਹੋਏ ਨੇ ਸੀਨੀਅਰ NLD ਨੇਤਾ ਚੌਧਰੀ ਰਵੀ ਸਿੰਘ ਚੁਟਾਲਾ ਆਪਣੇ ਨਾਲ। ਚੁਟਾਲਾ ਸਾਹਿਬ, ਆਪਣੇ ਨਾਲ ਕਾਲਰ ਹੋਰ ਜੁੜ ਗਏ ਨੇ, ਪਹਿਲਾਂ ਉਹਨਾਂ ਦੇ ਕੁਐਸਚਨ ਆਂਸਰ ਕਰ ਲਓ। ਜਿਹੜੇ ਪੰਨੂ ਸਾਹਿਬ ਦਾ ਤੁਸੀਂ ਕਰੀਬ ਕਰੀਬ ਦੇ ਦਿੱਤਾ ਸੀ, ਜੋ ਅਟਵਾਲ ਸਾਹਿਬ ਨੇ ਗੱਲ ਕੀਤੀ ਉੱਤੇ ਆਂਸਰ ਦੇ ਲਓ, ਅਤੇ ਫਿਰ ਆਪਾਂ ਅੱਗੇ ਵੱਧਦੇ ਹਾਂ। ਹਾਂਜੀ, ਅਟਵਾਲ ਸਾਹਿਬ ਦਾ ਵੀ ਬਹੁਤ ਅੱਛਾ ਕੁਐਸਚਨ ਹੈ ਕਿ ਉਹਨੇ ਇਹ ਕਹਾ ਹੈ ਕਿ ਵੀ ਇੱਕ ਤੋਂ ਕਿਸਾਨ ਅੰਦੋਲਨ ਕੇ ਬਾਰੇ ਮੈਂ ਜੀ, ਵੀ ਜੋ NRI ਹੈ, ਪੂਰੇ ਇੰਡੀਆ ਕੇ ਕਿਸਾਨ ਹੈ, ਸਭ ਕੋਈ ਇਕੱਠਾ ਹੋ ਕੇ ਇਹ ਲੜਾਈ ਲੜਨੀ ਪੜੇਗੀ ਜੀ ਜੀ ਜੀ। ਔਰ ਇਸਮੇ ਬਾਹਰ ਸੇ ਵੀ ਹਮਾਰੇ ਜੋ NRI ਭਾਈ ਹੈ, ਉਹ ਵੀ ਪੂਰੇ ਫਿਕਰਮੰਦ ਹੈ ਹਮਾਰੇ ਇਸ ਦੇਸ਼ ਕੇ ਅੰਦੋਲਨ ਸੇ, ਤਾਂ ਕਿ ਇਹ ਅੰਦੋਲਨ ਪੂਰੇ ਸਿਖਰ ਪਰ ਪਹੁੰਚੇ ਔਰ ਕਿਸਾਨ ਜੀਤ ਕਰ ਦਿੱਲੀ ਸੇ ਵਾਪਿਸ ਘਰ ਕੋ ਆਏ ਜੀ ਜੀ। ਇੱਕ ਤੋਂ ਇਹ ਮੈਂ ਇਨਕੋ ਅਟਵਾਲ ਸਾਹਿਬ ਕੋ ਕਹਿਤਾ ਹੂੰ ਵੀ ਆਪ ਬਿਲਕੁਲ ਆਸਵਸਤ ਰਹੀਏ,
कि अब हिंदुस्तान में पूरी मजबूती से ये लड़ाई लड़ रहे हैं, आप लोगों का भी सहयोग चाहिए। चौटाला और साहब, दूसरा इन्होंने मैं आपको बता देता हूँ कि यहाँ पूरे यूएस में, कनाडा में, न्यूजीलैंड, ऑस्ट्रेलिया में आज भी लोग आपके साथी होंगे, बाहर से बताते होंगे, बैनर्स लेके खड़े होते हैं, चाहे बर्फ गिर रही हाँ है ना, बर्फ गिर रही तो भी वो खड़े होते हैं, लेडीज और बच्चे साथ जी में, कि वी प्रे फॉर फार्मर्स इन इंडिया। तो आगे बढ़ते हैं चौटाला साहब, मेरा ना एक कॉलर जुड़ गया अपने ना डॉक्टर साहब, तो उस तो बाद अब मेरा क्वेश्चन बहुत वधिया, उस तो बाद जी बाजवा साहब बहुत बहुत स्वागत जी तुहाडा तो प्रोग्राम दे विच, चौटाला साहब अपने ना जुड़े हुए हैं। हाँ जी, सत श्रीकाल जी, गुरलाल जी, सत श्रीकाल जी, सत श्रीकाल डॉक्टर साहब, हाँ स्वागत और हाँ जी और सत श्रीकाल रवि चौटाला जी ने। जी तो सवाल मेरा सत श्रीकाल जी एग्रीकल्चर दे नाल ही रिलेटेड है जी, कि मैं अज किते पढ़ रहा सी भी इंडिया दे विच जिहड़ी वातावरण प्रदूषण है वो बहुत ज्यादा है जी, और जेड़े एग्रीकल्चर ने लगना है नवे लाज ने एदे विच एनवायरमेंट नू मिटीगेट करन दा कोई बड़ा सिस्टम नहीं दस्या गया जी, और एदे नाल होर ग्रीन हाउस ते कार्बन एमिशन्स वधनी है जी जी जी। हुण मैं सवाल तां चटाला साहब नू पुछना चाहुंदा बई 30 सिटीज जेड़ी लिस्ट है ओदे विच वर्ल्ड दे जेड़े 30 सिटी है डर्टी जी जी, ਉਹਨਾਂ ਚੋਂ 21 ਇੰਡੀਆ 'ਚ ਜੀ, ਪਰ ਉਹਨਾਂ 21 ਦੇ ਵਿੱਚੋਂ ਹਰਿਆਣੇ 'ਚ 8 ਹੈ ਜੀ, ਔਰ ਹਰਿਆਣੇ ਦੇ ਵਿੱਚ ਹਿਸਾਰ ਤੇ ਫਤਿਹਾਬਾਦ ਵੀ ਉਹਦੇ ਵਿੱਚ ਹੈ। ਸੋ ਇਹ ਇੱਥੇ ਹੁਣ ਇੰਡਸਟਰੀ ਤਾਂ ਜ਼ਰੂਰ ਵਧੀ, ਹੁਣ ਐਗਰੀਕਲਚਰ ਵੀ ਹੋਰ ਵਧਣਾ ਹੈ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਇਹ ਵੀ ਗੌਰਮੈਂਟ ਦੇ ਨਾਲ ਸੰਬੰਧਿਤ ਹੈ ਦੂਜੇ ਮੁੱਦਿਆਂ ਦੇ ਨਾਲ, ਵੀ ਕੀ ਕੋਈ ਇਨਵਾਇਰਮੈਂਟ ਨੂੰ ਠੀਕ ਕਰਨ ਵਾਸਤੇ ਵੀ ਇਹ ਧਿਆਨ ਦਿੰਦੀ ਹੈ ਇਹ ਗੌਰਮੈਂਟਸ ਕਿ ਨਹੀਂ, ਕਿਉਂਕਿ ਉਹਦੇ ਨਾਲ ਤਾਂ ਲੋਕ ਬਹੁਤ ਉਹਨਾਂ ਦੀ ਹੈਲਥ ਖਰਾਬ ਹੋ ਜਾਏਗੀ। ਸੋ ਮੇਰਾ ਇਹ ਸਵਾਲ ਹੈ ਜੀ। ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ, ਸੁਣੋ ਆਨਸਰ ਸੁਣੋ ਤੁਸੀਂ, ਧੰਨਵਾਦ ਕਾਲ ਕਰਨ ਲਈ ਜੀ। ਜੀ ਚਟਾਲਾ ਸਾਹਿਬ, ਬਾਜਵਾ ਸਾਹਿਬ ਕਾ ਮੈਨੇ ਸੁਣਾ ਬਹੁਤ ਅੱਛਾ ਹੈ, ਜੇ ਇਨਵਾਇਰਮੈਂਟ ਕੇ ਲੀਏ ਕਹਿ ਰਹੇ ਹੈ, ਮੈਂ ਮਾਨਤਾ ਹੂੰ ਕਿ ਆਜ ਹਿੰਦੁਸਤਾਨ ਕੇ ਅੰਦਰ ਸਬਸੇ ਜ਼ਿਆਦਾ ਪੋਲਿਊਸ਼ਨ ਹਮਾਰੀ ਕੰਟਰੀ ਕੇ ਅੰਦਰ ਹੈ, ਬੜੇ ਬੜੇ ਸ਼ਹਿਰੋਂ ਮੇ ਵੀ ਹੈ, ਤੇ ਛੋਟੇ ਸਮਾਲ ਟਾਊਨ ਹੈ ਉਨਮੇ ਵੀ ਪੋਲਿਊਸ਼ਨ ਹੈ, जो किसान बैठे हैं ना वहाँ उस इलाके में सबसे ज्यादा इंडिया का पोल्यूशन है, जो एनसीआर जोन कहलाता है दिल्ली का जी, वहाँ फैक्ट्रियां इतनी ज्यादा है कि वहाँ बहुत ज्यादा पोल्यूशन है, जिससे लोगों को अस्थमे की बीमारी, आंखों की, फेफड़ों की, मतलब हर तरीके की बीमारी हो जाए, लेकिन सरकार का इस तरफ कोई ध्यान नहीं है, कोई मास्टर प्लान नहीं है। किसान तो बल्कि किन्नू के बाग लगाते हैं, माल्टे के बाग लगाते हैं, वो तो हरियाली को जिंदा रखने वाले लोग है, जब हरियाली को जिंदा रखने वालों को लोग ही सेंट्रल गवर्नमेंट मार रही है, उनको बुरी तरह से उनको खदेड़ रही है, तो फिर बचेगा कैसे देश, इसका मास्टर प्लान ही नहीं है इनके पास कोई। वो एक किसान तो क्या है, उनको तो आप टेक्निक दो, आप उनको अच्छे पौधे दो, आप उनको कोई आम की खेती कराओ, केले की खेती कराओ, कोई आप इसकी लीची की, कोई बड़े बड़े आप जो भी प्रोजेक्ट, कोई सेब के बाग है, कोई और बाहर से टेक। इसराइल कितना छोटी सी कंट्री है जी, जी। वो एग्रीकल्चर से हमारे से आगे है, वो डिफेंस में हमारे से आगे है, वो हर चीज में। यहाँ के राजनेता सिर्फ क्या है, प्लान सिर्फ बातों से बनाते हैं, वो कोई धरातल पे जाके उसका एक्सपेरिमेंट नहीं करते जी, जी, किसानों जी। को आप हर चीज सुविधा दो, आप किसानों को जी, जी। किसानों को ये कहो कि आप ये चीज करके दो, आपको ये भाव दे देंगे, तो किसान तो अपनी खेती को हरा भरा रखता है। आज कोई इन्वायरमेंट का सबसे बड़ा प्रेमी है तो किसान है जी, जी, और जी। तो कौन है, सारे तो ये बड़े बड़ी फैक्ट्री वाले तो लुटे रहे हैं जी, जी, जी। ये तो अपने ऑफिस के चारों तरफ वो छोटे गुलदस्ते वाले फूल लगाते हैं, हमें गुलदस्ते वाले फूल नहीं बनना, हमने वो बनना है देश के किसानों ने, जैसे सारे फ्रूट पैदा करके दे इनको, ताकि देश के लोग उस फ्रूट को खाए जी, जी। और अच्छा फ्रूट दे, पेस्टिसाइड की कमी हो, ताकि हमारा जी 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 चौटाला साहब एक्सपोर्ट का धंधा बढ़े किसान जी जी। ये जो डॉक्टर इशपाल सिंह बाजवा थे, ये अर्ली 70s के यूएस में, लेकिन पीछे ये हिसार एग्रीकल्चर यूनिवर्सिटी से बिलोंग करते हैं, तो इनका बड़ा अच्छा क्वेश्चन था। मेरा क्वेश्चन फिर दोबारा आपको, फिर मैं उन्हीं मुद्दों पर आ रहा हूँ। चौधरी देवीलाल को भगवान की तरह पूजते थे पूरे हरियाणा में, नहीं पूरे इंडिया में।
आपको शायद याद होगा कि हमें बता एक टाइम था कि वो किसानों के मजदूरों के लिए हर वक्त खड़े रहते थे कि एक बार वो अपने गांव आए किसी सात गांव में चौटाला के, तो बच्चे बोलते हैं कि हमें भी हेलीकॉप्टर में जो है वो लेना है, हमें भी राइड लेनी है, हमें भी घूमना है। सो वो दूसरी बार कार लेकर नहीं और हेलीकॉप्टर लेकर आए चंडीगढ़ से या दिल्ली से, तो उन्होंने वो पायलट को बोला कि इसको भर के रखो, जितना जितने बच्चे इनको बिठाओ, एक एक चक्कर लगवाओ, फिर दूसरों को बिठाओ और दिखाओ, क्योंकि इनकी गवर्नमेंट है, इनका हेलीकॉप्टर है, इनको भी राइड देनी चाहिए। मैंने ये एग्जाम्पल तो वो दी है चौटाला साहब, मैं तां हा गल दसी आ कि वो चौधरी देवीलाल जी रब वांगू पूजते सी लोग, ओदा पड़पोता सरकार चला रहा, कोई गल नहीं मैं परिवार ते नहीं जा रहा, पर ओदे पड़पोते दी पार्टी दा एक MLA टुहाणे तों, दविंदर बबली नाम है शायद उन्हां दा, ठीक है जे हो गया किसान आप घराव, हाँ किसानां ने घराव कर लिया कोई गल नहीं, पर की वो चुनिया होया नुमाइंदा उठ के वो इन्नी गंदियां गालां किसानों नूं देवे, इहदा कि तुसीं कित्थे तक सार्थक मानदे हो जी इस चीज़ नूं? मैं दी ओदा इन्ना ओदी निखेधी करदा कि भी कुछ तुसी जनप्रतिनिधि बन गए, रब बन गए, तुसी जी पब्लिक ने वोटां पाई है, पब्लिक दे सहयोग नाल ही तो पब्लिक MLA बने, उथे जी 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 ओने जी जिहड़ी शब्दावली जिहड़ी आखी है ओ मैं टेलीविजन ते कह ही नहीं सकदा, जी आपां नहीं नहीं टीवी च उसी ओ जिहड़ी नहीं नहीं वो गालियां है पर ओ अगर असी बोले तो सभ्य समाज दे विच उसदा कोई स्थान नहीं वो है, भी चुने हुआ ओ नुमाइंदा सब तो ज्यादा चुनाव नवाईदा जनप्रतिनिधि मौके दे उसे शहर दे लोग जिन्हों जेडे बबली नो अखा ते बिठा पलका ते बिठा के उन्होंने विधानसभा पहुंचाया, थंपिंग मेजोरिटी नाल उन्होंने विधानसभा दे विच भेजा, उसे बबली तो ये लोग बार बार मांग करते सी भी तुसी या तो त्याग पत्र दो या बाहर आओ बीजेपी, तो जी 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 उन्हें क्या भी मैं बीजेपी के खिलाफ हाँ मैं सोचांगा करांगा, और ओदे बाद ये असेंबली च गया उन्हें जदों वोट ऑफ कॉन्फिडेंस की गल आई, ए विश्वास प्रस्ताव कांग्रेस लेके आई, जी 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 ओदे विच बबली ने एक पासे तो किसानों नु कह रहा मैं तुहाडे नाल खड़ांगा, दूजी पासे वो बीजेपी दी सपोर्ट कर रहे, JJP बीजेपी उन्हां दा ओ बहुमत नाल उत्थे खड़े हो गए, जित गए, ते जी जी फिर वो किसानां नु जानबूझ के जिन्हों कहिंदे ना ਉਹ ਕਿਸਾਨਾਂ ਦੇ ਜਿਹੜੇ ਜ਼ਖਮ ਹੈ ਉਹਨਾਂ ਦੇ ਨਮਕ ਲਾਣ ਨੂੰ ਗਿਆ ਸੀ, ਉਹਨੂੰ ਪਤਾ ਸੀ ਜਿਹੜੇ ਰੂਟ 'ਤੇ ਉੱਥੇ ਕਿਸਾਨ ਬੈਠੇ ਉਹਦੇ ਜਾਣਬੁੱਝ ਕੇ ਉਹਨੇ ਆਪ ਦਾ ਰੂਟ ਬਣਾਇਆ, ਜੀ ਜੀ ਫਿਰ ਜੀ ਉਹਦੇ ਬਾਅਦ ਕਿਸਾਨਾਂ ਨੂੰ ਬਹੁਤ ਬੱਦੀ ਉਹਨੇ ਗਾਲੀਆਂ ਕੱਢੀ, ਉਹਦਾ ਵਿਰੋਧ ਹੋਇਆ, ਉਹਦਾ ਵਿਰੋਧ ਫਿਰ ਇੰਨਾ ਭਾਰੀ ਹੋਇਆ ਕਿ ਉੱਥੇ ਲੋਕਾਂ ਨੇ ਢੁਆਣੇ ਏਰੀਏ ਨੂੰ ਸਾਰਿਆਂ ਨੂੰ ਘੇਰਾਬੰਦੀ ਕੀਤੀ, ਫਿਰ ਉਹਨੇ ਮਾਫੀ ਮੰਗੀ ਵੀ ਇਹ ਪਤਾ ਨਹੀਂ ਕਿੱਥੋਂ ਜਿੱਤ ਕੇ ਆ ਗਏ ਜੇ ਲੋਕ, ਇਹ ਜੀ ਤਾਂ ਜੀ ਕਾਠ ਦੀ ਹਾਂਡੀ ਸੀ ਚੜ ਗਈ, ਬਸ ਗਾਂ ਵਾਸਤੇ ਤੁਸੀਂ ਮੰਨ ਕੇ ਚੱਲੋ ਜਿਹੜੇ JJP BJP ਦੇ ਔਰ ਜਿਹੜੇ ਦੋ ਮੂਹੇ ਸੱਪ ਨੇ ਇਹ ਕਦੇ ਜ਼ਿੰਦਗੀ ਦੇ ਵਿੱਚ ਮੈਂਬਰ ਪੰਚਾਇਤ ਇਹਨਾਂ ਦੇ ਪੀੜੀਆਂ ਤੱਕ ਨਹੀਂ ਬਣਨਗੀਆਂ, ਇਹ ਮੇਰੇ ਤੋਂ ਲਿਖਵਾ ਲਓ ਤੁਸੀਂ ਗੁਰਲਾਲ ਜੀ, ਜੀ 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 ਚੁਟਾਲਾ ਸਾਹਿਬ ਆਪਣੇ ਕੋਲ ਨਾ ਇੰਨਾ ਟਾਈਮ ਮੈਂ ਟਾਈਮ ਆਪਣੇ ਕੋਲ 2-4 ਮਿੰਟ ਰਹਿ ਗਿਆ ਹੈ, ਮੇਰੇ ਕੋਲ ਇੱਕ ਬਹੁਤ ਵੱਡਾ ਕੁਐਸਚਨ ਦੋ ਨੇ, ਆਪਾਂ ਫੇਰ ਵੀ ਕਿਸ ਦਿਨ ਸੈਸ਼ਨ ਲਾਵਾਂ ਕਿਉਂਕਿ ਜੀ ਅੱਜ ਆਪਣਾ ਟੁੱਟਾ ਰਾਬਤਾ ਸਹੀ ਨਹੀਂ ਰਿਹਾ, ਇਸ ਕਰਕੇ ਕੁਇਕ ਕੁਐਸਚਨ ਹੈ ਜਿਹੜਾ ਚਲੋ ਇੱਥੇ ਠੀਕ ਸਾਰਿਆਂ ਹੈ ਦੇ ਜੀ ਕੁਐਸਚਨ ਹੈ ਕਿ ਆਪਣਾ ਏਰੀਆ ਪਹਿਲਾਂ ਜੀ ਆਪਾਂ ਜੀ ਕਹਿੰਦੇ ਸੀ ਨਸ਼ਾ ਸਾਰੇ ਪੰਜਾਬ 'ਚ ਹੈ ਜਾਂ ਜੋ ਵੀ ਪੰਜਾਬ ਦੇ 'ਚ, ਅੱਜ ਜੇ ਆਪਾਂ ਕਰੀਏ ਤਾਂ ਡੱਬਵਾਲੀ ਲੈ ਲਓ, ਸਿਰਸਾ ਲੈ ਲਓ, ਐਲਨਾਬਾਦ, ਰਾਣੀਆਂ, ਈਵਨ ਕੁਛ ਪਾਰਟ ਫਤਿਹਾਬਾਦ ਦੇ ਵੀ ਨਸ਼ਾ ਪੈਰ ਪਸਾਰ ਰਿਹਾ, ਇਹ ਸਰਕਾਰ ਦੀ ਨਾਕਾਮੀ ਹੈ, ਲਾਅ ਐਂਡ ਆਰਡਰ ਦੀ ਕੋਈ ਕਮੀ ਆ ਜਾਂ ਬੱਚਿਆਂ ਕੋਲ ਇੰਨਾ ਜ਼ਿਆਦਾ ਪੈਸਾ ਆ ਗਿਆ ਕਿ ਕਮੀ ਕਿੱਥੇ ਰਹਿ ਰਹੀ ਹੈ ਜੀ? ਦੇਖੋ ਜੀ ਸਭ ਤੋਂ ਵੱਡੀ ਮੈਂ ਸਮਾਜ ਇਹ ਸਰਕਾਰ ਦੀ ਕਮਜ਼ੋਰੀਆਂ ਮੰਨਦਾ ਕਿ ਨਾ ਤਾਂ ਇਹ ਇਹਨਾਂ ਨੇ ਨਸ਼ਾ ਮੁਕਤੀ ਕੇਂਦਰ ਸਰਕਾਰ ਦਾ ਸਿਸਟਮ ਸੀ, ਮੈਂ ਇਹਦੇ ਖਿਲਾਫ ਬਹੁਤ ਲੜਾਈਆਂ ਲੜੀ, ਜੀ ਜੀ ਮੈਂ ਇਹ ਨਸ਼ਾ ਚਿੱਟੇ ਦੇ ਖਿਲਾਫ ਮੈਂ 127 ਮੀਟਿੰਗ ਕੀਤੀ ਪਿੰਡਾਂ 'ਚ, ਜੀ ਜੀ ਅਸੀਂ ਸਰਕਾਰ ਨੂੰ ਹਰਿਆਣਾ ਸਰਕਾਰ ਨੂੰ ਅਸੀਂ ਲਿਖਿਆ ਕਿ ਵੀ ਤੁਸੀਂ ਹਰ ਡਿਵੀਜ਼ਨ ਲੈਵਲ ਦੇ ਜਿਹੜੇ NDPC NDPC ਅਫੀਮ ਵਾਲੇ ਡਰੱਗਸ ਕੇਸ ਵਾਲੇ ਇੱਕ ਇੱਕ ਤੁਸੀਂ ਡਾਕਟਰ ਬਿਠਾਓ ਜੀ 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 ਤਾਂ ਕਿ ਬੱਚੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾ ਕੇ ਬੱਚੇ ਇਲਾਜ ਨਹੀਂ ਕਰਾ ਸਕਦੇ, ਕਿਉਂਕਿ ਪ੍ਰਾਈਵੇਟ ਹਸਪੀਟਲ ਬਹੁਤ ਮਹਿੰਗੇ ਨੇ, ਉੱਥੇ ਲੱਖ ਲੱਖ ਰੁਪਏ ਲੱਗਦੇ ਨਸ਼ਾ ਛੁਡਾਉਣ ਵਾਸਤੇ। ਜੀ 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 ਮੈਂ ਖੁਦ ਲੈਟਰ ਲਿਖੇ ਹਰਿਆਣਾ ਸਰਕਾਰ ਨੂੰ ਤੇ ਇੱਥੇ ਹੋਮ ਮਿਨਿਸਟਰ ਹੈ ਉਹਨਾਂ ਦੇ ਕੋਲੇ ਵੀ, ਇਹ ਤੁਹਾਡਾ ਹੈਲਥ ਦਾ ਮਹਿਕਮਾ ਵੀ ਹੈ, ਜੀ ਅਸੀਂ ਲਿਖਿਆ ਉਹਨਾਂ ਨੂੰ ਵੀ ਤੁਸੀਂ
ਹਰ ਡਿਵੀਜ਼ਨ ਲੈਵਲ ਤੇ ਇੱਕ ਇੱਕ ਦੋ ਦੋ ਡਾਕਟਰਾਂ ਨੂੰ ਭੇਜੋ ਉਸ ਹਸਪੀਟਲ 'ਚ ਬੈਠਣ, ਉਹਨਾਂ ਨੂੰ ਦਵਾਈਆਂ ਫਰੀ ਦਿਓ ਤਾਂ ਕਿ ਉਹ ਬੱਚੇ ਜਿਹੜੇ ਗਰਤ ਦੇ ਦਲਦਲ ਦੇ ਵਿੱਚ ਫਸ ਗਏ ਉਹ ਬਾਹਰ ਨਿਕਲ। ਜੀ ਜੀ, ਪੰਜਾਬ ਦੇ ਵਿੱਚ ਇਕੱਲਾ ਦੱਸਿਆ ਨਹੀਂ ਹੈ, ਇਹ ਪੂਰੇ ਹਰਿਆਣਾ ਦਾ ਵਿੱਚ, ਸਾਡਾ ਗੰਗਾਨਗਰ ਡਿਸਟ੍ਰਿਕਟ ਵੀ ਨਹੀਂ ਬਚਿਆ, ਰਾਜਸਥਾਨ ਵੀ ਨਹੀਂ ਬਚਿਆ, ਉਹਦੇ ਵਿੱਚ ਪੰਜਾਬ ਨਹੀਂ ਹੈ, ਸਾਡਾ ਹਰਿਆਣਾ ਵਿੱਚ, ਆਪਣਾ ਹਰਿਆਣਾ ਵਿੱਚ ਪੇਟ 'ਚ, ਦਿੱਲੀ ਵਿੱਚ ਪੇਟ 'ਚ। ਅੱਜ ਕੱਲ੍ਹ ਯੁਵਾ ਦੇ ਵਿੱਚ ਨਸ਼ੇ ਦੀ ਇੰਨੀ ਮਾਰ ਹੈ, ਫਿਰ ਸ਼ਰਮ ਦੀ ਗੱਲ ਦੇਖੋ, ਮੌਜੂਦਾ ਚੀਫ ਮਿਨਿਸਟਰ ਪੰਜਾਬ ਹੈ ਸਰਦਾਰ ਕੈਪਟਨ ਅਮਰਿੰਦਰ ਸਿੰਘ, ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਕਹਿੰਦੇ ਆ ਵੀ ਮੈਂ ਦਮਦਮਾ ਸਾਹਿਬ ਕਹਿੰਦੀ ਗੁਰੂ ਕਰਕੇ ਨੀ ਮੂੰਹ ਕਰਕੇ ਕਹਿੰਦਾ ਕਿ ਮੈਂ ਨਸ਼ੇ ਦੀ ਲੱਕ ਤੋੜਤਾ, ਮੈਂ ਤਾਂ ਅੱਜ ਤੱਕ ਲੱਕ ਟੁੱਟੀ ਦੇਖੀ ਨੀ। ਵੀ ਤੁਸੀਂ ਸਰਕਾਰਾਂ ਹੋ ਕੇ ਸਹੁੰ ਖਾਉਂਦੇ, ਤੁਸੀਂ NGO ਤੋਂ, ਸਮਾਜ ਤੋਂ, ਸਭ ਲੋਕਾਂ ਦਾ ਸਾਥ ਲੈ ਕੇ ਤੁਸੀਂ ਮੈਡੀਕਲ ਉਹਨਾਂ ਨੂੰ ਉਸ ਚੀਜ਼ ਦੀ ਦਵਾਈਆਂ ਪ੍ਰੋਵਾਈਡ ਕਰਾਓ ਤਾਂ ਕਿ ਉਹ ਬੱਚੇ ਕੁਛ ਸਹਾਰਾ ਲੈ ਕੇ ਉਹਨਾਂ ਨੂੰ ਡਾਕਟਰ ਰਾਹੀਂ ਛੁਡਾਇਆ ਜਾ ਸਕੇ। ਫਿਰ ਇੱਕ ਬੇਰੁਜ਼ਗਾਰੀ ਇਤਨੀ ਹੋਗੀ ਔਰ ਇੱਕ ਲੋਕਾਂ ਦੇ ਵਿੱਚ ਆਪਾਦਾਪੀ ਹੋਗੀ। ਇਹ ਕਿਸਾਨ ਰਜਿਸਟ੍ਰੇਸ਼ਨ ਇਹਦੇ ਦੱਸਿਆ, ਇੱਕ ਇਹ ਵੀ ਬਹੁਤ ਵੱਡਾ ਕਾਰਨ ਹੈ, ਕਿਸਾਨਾਂ ਦੇ ਬੱਚੇ, ਛੋਟੇ ਬੱਚੇ ਜਿਹੜੇ ਪੜ੍ਹਦੇ ਆ 10th class ਤੋਂ ਲੈ ਕੇ ਜਿਹੜੇ BA ਜਾਂ ਜਿਹੜਾ ਵੀ ਆਪਣੀ ਡਿਗਰੀਆਂ ਲੈ ਰਹੇ ਹੈ, ਉਹ ਬੱਚਿਆਂ ਦੇ ਵਿੱਚ ਮਾਯੂਸੀ ਹੈ ਵੀ ਕੱਲ ਨੂੰ ਸਾਨੂੰ ਰੁਜ਼ਗਾਰ ਤਾਂ ਮਿਲਣਾ ਨਹੀਂ, ਉਹ ਸਾਡਾ ਜਿਹੜੀ ਖੇਤੀ ਹੈ ਉਹ ਵੀ ਸਾਡੇ ਤੋਂ ਖੋ ਰਹੇ। ਤੇ ਬਹੁਤ ਇਹ ਮੈਂ ਦੱਸਾਂ ਕਿ ਇਹ ਆਉਣ ਵਾਲੇ ਸਾਲਾਂ ਦੇ ਵਿੱਚ ਬਹੁਤ ਵੱਡਾ ਇਸ਼ੂ ਬਣੂਗਾ ਔਰ ਇਹਦੇ ਵਿੱਚ ਅਰਾਜਕਤਾ ਵੀ ਫੈਲੇਗੀ, ਅਰਾਜਕਤਾ ਵੀ ਫੈਲੇਗੀ, ਇਹਦੇ ਵਿੱਚ ਕ੍ਰਾਈਮ ਵਧਣਗੇ। ਜੀ ਜੀ ਹਾਂ, ਚੌਟਾਲਾ ਸਾਹਿਬ, ਅਸੀਂ ਕਹਿ ਰਿਹਾ ਇਹ ਸਾਰਾ ਰਿਕਾਰਡਡ ਹੈ, ਆਪ ਦਾ ਤੇ ਮੇਰਾ ਇੰਟਰਵਿਊ ਰਿਕਾਰਡਡ ਹੈ, ਮੇਰੇ ਤੋਂ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਸਰਕਾਰ ਦੀ ਨੀਤੀਆਂ ਇਹੀ ਰਹੀ, ਕਿਸਾਨ ਮਾਰੂ, ਜਵਾਨ ਮਾਰੂ ਔਰ ਵਪਾਰੀ ਮਾਰੂ, ਮਜ਼ਦੂਰ ਮਾਰੂ ਨੀਤੀਆਂ ਰਹੀ ਤਾਂ ਮੈਂ ਇਹੋ ਦਿਨ ਦੂਰ ਨਹੀਂ ਹੈ ਕਿ ਹਿੰਦੁਸਤਾਨ ਦੇ ਵਿੱਚ ਅਰਾਜਕਤਾ ਫੈਲੂਗੀ। ਉਹਦੇ ਜ਼ਿੰਮੇਵਾਰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੇ ਇਹਨਾਂ ਦੇ ਸਹਿਯੋਗੀ ਦਲ ਹੋਣਗੇ। ਇਹਨਾਂ ਨੇ ਦੇਸ਼ ਦਾ ਵਾਤਾਵਰਨ ਖਰਾਬ ਕੀਤਾ, ਇਹਨਾਂ ਨੇ ਜਾਤ ਪਾਤ ਧਰਮ ਦੇ ਨਾਂ ਤੋਂ, ਗੁਰੂ ਨਾਨਕ ਨਾਮ ਨੇ ਤਾਂ ਕਹਿਣਾ ਵੀ ਮਾਨਸ ਕੀ ਜਾਤ ਏਕ ਹੈ, ਅਸੀਂ ਇਨਸਾਨ ਹੈ। ਜੀ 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 ਜੀ, ਤੇ ਇਨਸਾਨੀਅਤ ਦੇ ਨਾਤੇ ਕਹਿੰਦੇ ਵੀ ਸਰਕਾਰਾਂ ਅੱਖਾਂ ਖੋਲ, ਲੀਡਰ ਅੱਖਾਂ ਖੋਲਣ ਤੇ ਸਮਾਜ ਵੀ ਅੱਖਾਂ ਖੋਲ ਕੇ ਦੇਖਣ ਇਸ ਦੁਨੀਆਂ ਦੇ ਵਿੱਚ ਸਾਡੇ ਨੌਜਵਾਨ ਮੁੰਡਿਆਂ ਨੂੰ, ਤਾਂ ਕਿ ਅਸੀਂ ਦਲਦਲ ਤੋਂ ਬਾਹਰ ਨਿਕਲੀਏ। ਜੀ ਚੌਟਾਲਾ ਸਾਹਿਬ, ਤੁਸੀਂ ਬਹੁਤ ਸੋਹਣਾ ਕਲੈਰੀਫਿਕੇਸ਼ਨ ਲਈ ਦਿੱਤੀ, ਪਰ ਕੁਐਸਚਨ ਮੇਰੇ ਕੋਲ ਬਹੁਤ ਸੀਗੇ। ਅਸੀਂ ਅਰਦਾਸ ਕਰਦੇ ਹਾਂ ਕਿ ਚੌਧਰੀ ਓਮ ਪ੍ਰਕਾਸ਼ ਚੌਟਾਲਾ ਛੇਤੀ ਛੇਤੀ ਸਵਸਥ ਹੋਣ, ਚੌਧਰੀ ਅਭੈ ਸਿੰਘ ਚੌਟਾਲਾ ਦੁਬਾਰਾ ਕਾਮਯਾਬ, ਪੂਰੀ INLO ਜਿਹੜੀ ਤੁਹਾਡੀ ਪਾਰਟੀ ਹੈ ਦੁਬਾਰਾ ਸਰਕਾਰ ਬਣਾਵੇ ਤਾਂ ਕੁਰੀਤੀਆਂ ਆ ਜਿਹੜੇ ਪ੍ਰੋਬਲਮਸ ਹੈ ਆਪਾਂ ਫਿਕਸ ਕਰ ਸਕੀਏ। ਅਸੀਂ ਅਰਦਾਸ ਕਰਦੇ ਹਾਂ ਅਤੇ ਤੁਸੀਂ ਅੱਜ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਫਿਰ ਕਿਸੇ ਦਿਨ ਸੈਸ਼ਨ ਲਾਵਾਂਗੇ ਕਿਉਂਕਿ ਆਪਣੇ ਕੁਐਸਚਨ ਬਹੁਤ ਰਹਿ ਗਏ ਅੱਜ। ਅੱਜ ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ। ਤੁਸੀਂ ਅਤੇ ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਹੋ। ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਜਸਟ TV ਨੂੰ ਵੀ ਮੈਂ ਪੂਰੀ ਬਹੁਤ ਮੁਬਾਰਕਬਾਦ ਦਿੰਦਾ। ਤੁਸੀਂ ਸਮਾਜ ਤੋਂ ਜੁੜੇ ਮੁੱਦੇ ਉਠਾਏ ਜੀ, ਇਹ ਕੋਈ ਹੋਰ ਮੁੱਦੇ ਨਹੀਂ ਉਠਾਏ, ਇਹਦੇ ਵਾਸਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਇਹ ਸਨ ਚੌਧਰੀ ਰਵੀ ਸਿੰਘ ਚੌਟਾਲਾ, ਸੀਨੀਅਰ ਲੀਡਰ ਇੰਡੀਅਨ ਨੈਸ਼ਨਲ ਲੋਕਦਲ ਹਰਿਆਣੇ ਤੋਂ ਆਪਣੇ ਨਾਂ 'ਤੇ। ਬਹੁਤ ਸੋਹਣਾ ਕਲੈਰੀਫਿਕੇਸ਼ਨ ਦਿੱਤਾ, ਅੱਜ ਵਕਤ ਇਜਾਜ਼ਤ ਨਹੀਂ ਦੇ ਰਿਹਾ। ਅੱਜ ਦਾ ਪ੍ਰੋਗਰਾਮ ਇੱਥੋਂ ਤੱਕ ਹੀ ਸੀ। ਮੈਨੂੰ ਗੁਰਲਾਲ ਨੂੰ ਦਿਓ ਇਜਾਜ਼ਤ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ ਅਤੇ ਸ਼ਬਾ ਖੈਰ।